ਉਹਨੀ ਜਵਾਨੀ ਕੁਝ ਮੰਗਦੀ, ਉਹਨੀ ਜਵਾਨੀ ਕੁਝ ਮੰਗਦੀ। ਹੋਈ ਇੰਪੋਰਟ ਕਰੀ ਦੇ ਐਗਜ਼ੌਸਟ ਪਵਾਏ ਹੁਣ ਸੈਲਫ ਬੱਜੀ ਦੇ ਨਾਲ 2 ਪਿੰਡ ਠਾਏ। ਹੁਣ ਇੰਪੋਰਟ ਕਰੀ ਦੇ ਐਗਜ਼ੌਸਟ ਪਵਾਏ ਹੁਣ ਸੈਲਫ ਬੱਜੀ ਦੇ ਨਾਲ 2 ਪਿੰਡ ਠਾਏ। ਹੁਣ ਕਾਰੂ ਦਾ ਪਕੇੜਾ ਗੱਪਾ ਟੌਰ ਟੱਪਾ ਗੁੰਦ ਮੇ ਸਰੀਰ ਤੇ ਵਲੈਤੀ ਹੋਵੇ ਲੀੜਾ ਲੱਤਾਂ ਤੇ ਉੱਤੋਂ 25 ਵੀ ਟਰੈਪ ਹੋਵੇ ਭੰਗਦੀ ਭੰਗਦੀ। ਮੈਂ ਕਿਹਾ ਹੋਰ ਨੀ ਜਵਾਨੀ ਕੁਝ ਮੰਗਦੀ ਮੰਗਦੀ, ਮੈਂ ਕਿਹਾ ਹੋਰ ਨੀ ਜਵਾਨੀ ਕੁਝ ਮੰਗਦੀ। ਸੁਣਾਉਣਾ ਹੋਵੇ ਬੌਨਟਾਂ ਤੇ ਚੜ ਚੜ ਰੌਲਿਆਂ 'ਚ ਜਾਣਾ ਹੋਵੇ ਮੁੰਡੇ ਇਕੱਠੇ ਕਰ ਕਰ। ਹੁਕਮ ਸੁਣਾਉਣਾ ਹੋਵੇ ਬੌਨਟਾਂ ਤੇ ਚੜ ਚੜ ਰੌਲਿਆਂ 'ਚ ਜਾਣਾ ਹੋਵੇ ਮੁੰਡੇ ਇਕੱਠੇ ਕਰ ਕਰ। ਤੇ ਹੰਗਾਰਾ ਹੋਵੇ ਕਿਸੇ ਲਾਲ ਬੱਤੀ ਦਾ ਨੀ ਮਿੱਤਰਾਂ ਦੇ ਮੂਹਰੇ ਬੜੇ ਕਹੀਦਾ ਕੁਝ ਵੱਡੀ ਰਹਾ। ਸਿੱਧੀ ਹੋਵੇ ਰੱਬ ਨਾਲ ਤੁਰੇ ਰਲੀ ਪੱਬ ਨਾਲ ਇੱਕ ਅੱਧਾ ਡੱਬ ਨਾਲ ਡਿੱਗੀ ਜਿੱਦ ਨਾਲ ਹੀ ਕਹਾਏ ਰੰਗ ਦੀ। ਮੈਂ ਕਿਹਾ ਹੋਰ ਨੀ ਜਵਾਨੀ ਕੁਝ ਮੰਗਦੀ ਮੰਗਦੀ, ਮੈਂ ਕਿਹਾ ਹੋਰ ਨੀ ਜਵਾਨੀ ਕੁਝ ਮੰਗਦੀ। ਹੋਵੇ ਫਰੀਜ਼ਰਾਂ ਨਾ ਬੰਦ ਕੋਈ ਲਾਉਂਦੀ ਉਹਨੂੰ ਫੋਨ। ਪਹਿਲੇ ਨੰਬਰ ਤੇ ਆਵੇ ਜਦੋਂ ਚੋਬਰਾਂ ਦੀ ਚੋਣ ਹੋਵੇ ਫਰੀਜ਼ਰਾਂ ਨਾ ਬੰਦ ਕੋਈ ਲਾਉਂਦੀ ਉਹਨੂੰ ਫੋਨ। ਵੇਲੇ ਬੱਲੇ ਰਹਿਣ ਮੂੰਹ ਨਾਨੂੰ ਨਾ ਲਾਵੇ ਬਸ ਸਾਹਾ ਚੀਜ਼ ਪੂਰੀ ਕਰੋ ਮੇਰੇ ਮੈਨੂੰ ਆਵੇ। ਖਾਈਦਾ ਹੁੰਦੀ ਹੋਵੇ ਬਹਿ ਜਾ ਹੋਵੇ ਦਿਲ ਲੈ ਜਾ ਹੋਵੇ ਖੁੱਲੇ ਯਾਰਾਂ ਨਾ ਹੋਰਾਂ ਤੋਂ ਰਹੇ ਸੰਗਦੀ। ਮੈਂ ਕਿਹਾ ਹੋਰ ਨੀ ਜਵਾਨੀ ਕੁਝ